ਹਕੀਮ ਸਾਹਿਬ ਇੰਨੇ ਦਿਨਾਂ ਬਾਅਦ ਤੁਹਾਨੂੰ ਮਿਲਣਾ ਹੈ ਤੁਸੀਂ ਕਿਉਂ ਉਦਾਸ ਜਿਹਾ ਮੂੰਹ ਲੈ ਕੇ ਬੈਠੇ ਹੋ ਤੁਹਾਡੇ ਤੇ ਮੂੰਹ ਤੇ ਉਦਾਸ ਨਹੀਂ ਯਾਰ ਮੈਂ ਤਬੀਅਤ ਨਹੀਂ ਸੀ ਮੇਰੀ ਠੀਕ ਹੈ ਤੁਹਾਨੂੰ ਵੀ ਪਤਾ ਹੀ ਹੈ ਉਹ ਤੇ ਪਤਾ ਵਾ ਪਰ ਤੁਸੀਂ ਪਰੇਸ਼ਾਨ ਲੇਕਿਨ ਸ਼ੁਕਰ ਅਲਹਮਦੁਲਿਲਾ ਹੁਣ ਮਾਲਕ ਦਾ ਬੜਾ ਕਰਮ ਆ ਅੱਲਾਹ ਪਾਕ ਤੁਹਾਨੂੰ ਸਿਹਤ ਦੇਵੇ ਖਾਸ ਸਭ ਤਾਂ ਨਾਲ ਹੀ ਬਹਾਰਾਂ ਵਾ ਤੁਹਾਡੇ ਮੂੰਹ ਤੇ ਪਰੇਸ਼ਾਨੀ ਜ਼ਰਾ ਨਹੀਂ ਸਾਈ दुनिया एडी तेज है मैं हैरान हो गया अज तक एडा मैं परेशान होया मोटरसाइकिल मैं जान रहा है ठीक है तो मैं निकलिया तो एक करैक्टर मेरे बराबर आ गया बंदा मैं यार सुरजी चढ़ नहीं नहीं तस्वीर कड़ी है मेरे को तस्वीर वेखो पहले मैं अद्धा गंजा सी चंगे लगते लड़ी जी नाल लैके फिरी जांदे लड़ी जी वाल पंजे बंज हो गए ना कि लड़ी जाइ वापस आओ माशाल्लाह एडा वड्डा नाम तुसी ले जाणा तुसी पाकिस्तान दी वड्डा नाम तुहाडा दुनिया तुहाडा दीदार करन नूं तरसण डई आ इधर आओ जरा मैं तुहानूं दसदा इहदा नुक्सा की है आ वेखो ते सही मेरे वाल वेखो मुड़ो जरा मोटरसाइकिल मुड़ो मुड़ो पता नहीं उहने मेरे दिमाग नूं की करता यार सुन करता आहो मैं उहदे पिछे मोटरसाइकिल जाण डिया अगे वाल आ जाणे आहो अच्छा ते मैं उठ गया ते दसो तुहाडे साढ़े होणे तुसी इदां करी जांदे हो तुसी तुहाडे चेहरे ते वेखदा अच्छा फजल हकीम सदयाने रोड ते अलावा दवाई तो असल नहीं मिलनी है देखो कहना हकीम का गल की है बंदा चंगा भला स्टार है दुनिया ही है ये स्टार है और देखो गंजे फिरी जा रहे साढ़े होने सू जो नुकसा जी यार अभी क्यों ना भला करिए मैं जरूरी काम जा रहा थी वो तो मोड़ के आया मैं लैके आया आहो हूँ मैं भी चुप अज मैं दवाई बना के दवा ये को कितने पढ़नी है आसवानी दीवा दो दो तोले चाल तोरे सब कुछ अबाशी दे दो सुहानी दे दो दुरानी लिवा दे दो थोड़ा जहा अच्छा। सोना जहा बंदोबाली दे देना मेरा सिर देख कहना ओ हो डेढ़ तोला देना सिर के हिसाब ने डेढ़ तोला देना सिर डेढ़ तोला लग जानी हूँ मैनू डेढ़ तोला हो जाने तो पापा जल्दी पा दो अगे रवानी बैठ है रवानी वैट विशेष विशेष जरा कंडेला हों रगड़ के थोड़े दे दो रगड़ के दे दो रगड़िया होना थोड़े को थोड़े जो पा दो बिच है ठीक है कि नहीं तो वह पाना तुम सिर अगे करो जरा साढ़े तीन तोले पा दो मैं पता ही नहीं होना पहले दिखाओ चेक करना पैना है ए करके ना फूक मार के फूक मार मेरे सारे अखा च पै गए मैं अखा फटद रहा नहीं तो तुम एनू कर लो ना मूँह ऐस लैगा एक नंबर जिस जगह दानेदार होगा असल होएगा उखनिया पा के ना तो शीशी के पा दी तो मैं हूँ देखिए बे ये तुम एक हफ्ते से खत्म करनी है जो तुम घर जाकर यह चीज़ तो बननी है ले इतने बना तो उ रगड़ा लाने डे उस चम्मच सीट के ना
दूर दूर लगा है। अच्छा तो मैं हूँ घबराया, मैं क्या यार ला हार्ट पेशेंट है। हाँ। ठीक है, मेनू दवाइया बारे च नहीं है, डॉक्टर को पुछ के लैनी है, बंदा दे खान वाली। लो जी की होया कि उ बैठे है, फिर मिनट के बाद चीजा आ कि तुम बाल थोड़े पैरों च बैठ गए मेरा तो सारा खुश होया यार बंदा की पाई जा रहा है, मैं कि पढ़ाई कि बोलता जा टेबल टॉक ओ की है, मैं एक्टर हो गया सामने बुत बने अपने हिसाब बूटिया वाली मेरे पैर थलो जमीन निकल गई, मैं अठारह है तो मैं लैना साल नहीं रहना करी जा रहा, मैं हूं एडा कच्चा, मैं भाजी पैसे मेरे को किन्ने 18,000 रुपया तुहाडे को इन्ने लाने सी अभी वरना 20-25 तो कट नहीं देते। मैं हम जेबा देखने लग पाया कुल मेरे को 4500 निकले। अच्छा 18,000 बिल बन गया, बिल बन गया तो मैनू आ जाते बाकी आ जाते दो इन्हों। अच्छा मैंने भी कही कोई पैसे टेंशन ना लो थोड़े को आ जाते हैं इन्हों दे हाँ लेकिन उन्होंने दो। मैं फिर हूँ मैं मेरे को 4500 तुम इदा करो दवाई रख लो तो मैं दोबारा आ गया। दवाई नहीं कम नहीं करना दवाई नहीं रखनी है जी, दवाई तो 15 मिनट बाद खराब हो जानी। अच्छा दवाई तुम फ्रिज ले जाकर रखनी अद्धा घंटा जितों 35 मिनट होए ना उ तो दवाई खराब हो जानी है। मैं क्या हूँ यार मैं किसी को मैं घरों पैसे लैन जावा तारी मेरे घंटा लगना। ठीक है मैं किदा किनू कह कि पैसे दे पैसे करा लो करो घर फोन करो। मैं कहो किनू फोन करा भाई मैं घर आया नहीं दिन को दवाई लैन मेरा जेन ही नहीं लगता दवाई लिया तू मैं भी गई करो नहीं नहीं देने से पैने दवाई इधर इधर कम। मैं हूँ उसे वेख गया मैं क्या यार मैं की करा तो मैं क्या तुम नहीं इदा करते हैं हकीम साहब तेरे नाल चलते हैं सैर भी करो ना एक पैसे आने से लेकिन दुकान ताला ला के हकीम मेरे नाल जा रहे पैसे लैन। अच्छा भाई मैं हूँ देखिया मैं घर भी फोन दे कर रहा भी मैं किनू कह कर दे भी इन 18,000 दौ। अगले कहना तेन कि एड्डी अग लगी वाल जड़े आ जड़े। अच्छा हूँ मैं लाज ले ममरसूला मैं रो लै दवाई हूँ मेरे को मैं ये कर रहा खाव कदा ये पता नहीं कि दवाई कि जड़ी जड़ी बूटियाँ कि ना हो मैं मैं दो जूस पिलाए ठीक है। मैं हकीम साहब तुम इन्ना अच्छा नहीं यकदम दिहाड़ी एडी दी नहीं लानी चाहिए यार क्या मेरा तेना तलक कोई नहीं हकीम कहन डे तलक कोई नहीं है वो दुकान से लैके आ रहे हैं बिहेव से हकीम बूटियां कढ़ी जा रहे हैं सिवे सवानी आ दो ढोले कट दे रहे तो मैं तुसी तो मैं यार चंगा लुट लिया है खान साहब तुम पूरे पैसे देते नहीं यार मैं फिर जूस वाली दुकान से लैके आया। अच्छा उतो मैं जूस पिलाया फालसे का वाह ठंडा
ਉਹਨੇ ਜਦੋਂ ਐਂ ਕਰਕੇ ਠੰਡਾ ਜੂਸ ਪੀਤਾ ਨਾ ਤੇ ਉਹਦੀ ਟੋਪੀ ਲਾਈ ਹੈ ਤੇ ਉਹ ਮੇਰੇ ਨਾਲ ਬਹੁਤਾ ਗੰਜਾ ਜਦੋਂ ਮੈਂ ਹਕੀਮ ਨੂੰ ਕਿਹਾ ਨਾ ਮੈਂ ਕਿਹਾ ਤੁਹਾਡੇ ਵਾਲ ਕਿਉਂ ਨੀ, ਕਹਿੰਦੇ ਮੈਨੂੰ ਇਹਨੇ ਕੱਲ ਦੱਸਿਆ ਕਿ ਵੀ ਆਹ ਨੁਕਸਾ ਨਵਾਂ ਆਇਆ। ਲੇਕਿਨ ਬਾਅਦ ਵਿਚ ਪਤਾ ਕੀ ਹੋਇਆ, ਹੁਣ ਤੈਨੂੰ ਸੱਚੀ ਗੱਲ ਦੱਸਾਂ, 5,000 ਉਹ ਵੀ ਲੈ ਗਿਆ ਵਿੱਚੋਂ, ਦਿਹਾੜੀ ਲਾ ਗਿਆ 5,000 ਉਹ ਲੈ ਗਿਆ ਇਹਦੇ ਕੋਲੋਂ, ਉਹ ਬੇੜਾ ਤਰ ਗਿਆ ਜਿਹੜਾ ਫੜ ਕੇ ਲਿਆਇਆ ਇਹਨਾਂ ਨੂੰ। ਠੀਕ ਹੈ ਹਾਂਜੀ। ਫਿਰ ਮੈਂ ਹਕੀਮ ਸਾਹਿਬ ਨੂੰ ਕਿਹਾ, ਮੈਂ ਕਿਹਾ ਹਕੀਮ ਸਾਹਿਬ ਤੁਸੀਂ ਆਹ ਜਿਹੜੇ ਲੱਗੇ ਆ ਨਾ ਜਾਇਜ਼ ਆਪਣੇ ਲੈ ਲਓ, ਹਜੇ ਵੀ 6,000 ਉਹਦਾ ਮੈਂ ਉਧਾਰ ਕੀਤਾ ਹੈ। ਦਵਾਈ ਉਹ ਫਰਿੱਜ ਲੱਗੀ ਹੈ, ਮੈਂ ਕਿਹਾ ਆਲੇ ਦੁਆਲੇ ਵੀ ਵਾਲ ਆ ਜਾਣਗੇ। ਅੱਛਾ ਖਾਨ ਸਾਹਿਬ, ਸੂਰਤ ਹਾਲ ਇਹ ਆ, ਸਾਰੀ ਸਟੋਰੀ ਸੁਣਨ ਤੋਂ ਬਾਅਦ ਇਹ ਨਾ ਕੁਛ ਹੁੰਦੇ ਬੰਦੇ ਐਸੇ ਰਸਾਗੀਰ ਟੈਪ ਵੀ ਐਵੇਂ ਬਾਂਹ ਫੜੀ ਅਗਲੇ ਕੋਲ ਲੈ ਗਿਆ, ਇਹਨਾਂ ਨੇ ਲਾਉਣੀ ਸੀ ਦਿਹਾੜੀ ਤੁਹਾਡੇ ਤੋਂ ਉਹ ਲਈ ਲਾ, ਅਤੇ ਦਵਾਈ ਤੁਸੀਂ ਹੁਣ ਇਹ ਨਾ ਸਮਝਣਾ ਕਿ ਪੈਸੇ ਲਾਏ ਤਾਂ ਕਿਸੇ ਨੂੰ ਖਵਾਉਣੀ ਆ, ਮੁੜ ਕੇ ਤੁਸੀਂ ਖਵਾਓ ਤਾਂ ਡੇਲਾ ਬਾਹਰ ਆ। ਨਹੀਂ ਨਹੀਂ ਮੈਂ ਖਾਧੀ ਨਹੀਂ ਉਹ ਦਵਾਈ। ਅੱਛਾ ਉਹ ਇਹ ਤਾਂ ਹੋ ਗਿਆ ਕਿ ਦਵਾਈ ਦੇ ਕੇ ਮੈਨੂੰ ਅੱਗੋਂ ਖਰਚਾ ਕੀ ਦੱਸ ਰਿਹਾ ਸੀ, ਕਹਿੰਦਾ 7 ਦਿਨ ਦੇ ਵਿੱਚ ਇਹਨੂੰ ਦਵਾਈ ਨੂੰ ਖਤਮ ਕਰਨਾ, ਉਸ ਤੋਂ ਬਾਅਦ ਤੁਹਾਨੂੰ ਅਵੈਡਲ ਤੇਲ ਬਣਾ ਕੇ ਦੇਣਾ। ਅਵੈਡਲ ਅਵੈਡਲ ਉਹ ਕਿੰਨੇ ਦਾ? ਕਹਿੰਦਾ 23,000 ਦਾ। ਅੱਛਾ ਮੈਂ ਕਿਹਾ ਅਵੈਡਲ ਤੱਕ ਤਾਂ ਤਦ ਪਹੁੰਚਾਂਗਾ, ਪਹਿਲਾਂ ਸੈਂਡਲ ਤੱਕ ਤਾਂ ਪਹੁੰਚ ਜਾਊਂ। ਉਹ ਜਦੋਂ ਮੈਂ ਵੇਖਿਆ ਭਰਾਵਾ, ਫਿਰ ਮੌਲਵੀ ਉਹਨੂੰ ਹਕੀਮ ਨੂੰ ਵੇਖਿਆ, ਕਹਿੰਦਾ ਮੈਨੂੰ ਤਾਂ ਕੱਲ੍ਹ ਇਹ ਬੰਦਾ ਮਿਲਿਆ, ਮੈਨੂੰ ਤਾਂ ਪਤਾ ਹੀ ਨਹੀਂ ਕੌਣ। ਅਤੇ ਮੈਂ ਕਿਹਾ ਜਿਹੜੀਆਂ ਦਵਾਈਆਂ ਲਿਖ ਕੇ ਦਿੱਤੀਆਂ ਇਹ ਵਾਲਾਂ ਦੇ ਕੰਮ ਆਉਂਦੀ? ਕਹਿੰਦੇ ਨਹੀਂ ਯਾਰ, ਅਸੀਂ ਤਾਂ ਅੱਜ ਤੱਕ ਸੁਣਿਆ ਨਹੀਂ ਹੈਗਾ, ਐਵੇਂ ਤੈਨੂੰ ਕਹਿ ਰਹੀ ਇਹ ਗੱਲ ਨੁਕਸਾਨ ਹੋ ਜਾਵੇ। ਇਹ ਤੁਹਾਡੀ ਗੱਲ ਸਹੀ ਹੈ, ਤੁਰਦੇ ਫਿਰਦੇ ਬੰਦੇ ਨਾ ਸੋਹਣੀ ਬਾਈ, ਜਿਹੜੀ ਤੁਸੀਂ ਗੱਲ ਕੀਤੀ ਆ, ਮੇਰੇ ਨਾਲ ਵੀ ਇੱਕ ਬਕੂਆ ਹੋਇਆ। ਹਾਂ ਮੈਂ ਨਾ ਜਿਹੜਾ ਹਾਲੇ ਡਰਾਮਾ ਕਰਕੇ ਆ ਰਿਹਾ ਅਤੇ ਰਾਤ ਦਾ ਟਾਈਮ ਸੀ, ਅਤੇ ਆਹ ਸੂਸਾ ਰੋਡ ਦੇ ਉੱਤੇ ਇਸ਼ਾਰਾ ਨਹੀਂ ਹੁੰਦਾ ਜਿਹੜਾ ਸੂਸਾ ਰੋਡ ਵੱਲ ਨੂੰ ਜਾਂਦਾ, ਉੱਥੇ ਨਾ ਸਾਹ ਜੀ ਮੈਂ ਗੱਡੀ ਖਰਾਬ ਹੋ ਗਈ ਅਤੇ ਮੈਂ ਸੋਚਿਆ ਹੁਣ ਮੈਂ ਇੱਥੋਂ ਰਕਸ਼ਾ ਕਰਾ ਦਿੰਦਾ ਮੈਂ, ਗੱਡੀ ਨੂੰ ਪਤਾ ਨਹੀਂ ਕਿੰਨਾ ਟਾਈਮ ਲੱਗਣਾ, ਸਵਾਰੀਆਂ ਕੋਈ ਧੱਕਾ ਲਾਉਣ, ਕੋਈ ਉਹ 2-4 ਵਾਰੀ ਉਹਨਾਂ ਨੇ ਕੋਸ਼ਿਸ਼ ਕੀਤੀ ਪਰ ਸਟਾਰਟ ਨਹੀਂ ਹੋਈ। ਮੈਨੂੰ ਜਲਦੀ ਸੀ, ਮੈਂ ਕਿਹਾ ਯਾਰ ਮੈਂ ਰਕਸ਼ਾ ਲੈ ਕੇ ਪਹੁੰਚ ਜਾਂਦਾ ਘਰ। ਹੁਣ ਮੈਂ ਨਾ ਗੱਡੀ ਤੋਂ ਆਪਣਾ ਬੈਗ ਜੇ ਆਪਣਾ ਬੈਗ ਲਾ ਕੇ ਮੋਢੇ 'ਤੇ ਲਾਇਆ ਅਤੇ ਉੱਤਰ ਗਿਆ ਵਾਂ, ਅਤੇ ਮੈਂ ਹੁਣ ਨਾ ਰਕਸ਼ੇ ਦੀ ਤਲਾਸ਼ ਦੇ ਵਿੱਚ ਨਾ ਥੋੜ੍ਹਾ ਅੱਗੇ ਉਹ ਪੰਪ ਦੇ ਲਾ ਕੇ ਖਲੋਤੇ ਹੁੰਦੇ ਅਕਸਰ, ਮੈਂ ਤੁਰ ਕੇ ਜਾਣਾ ਸੀ ਅਤੇ ਮੇਰੇ ਮਗਰ ਨਾ ਇੱਕ ਨਿਸ਼ਈ ਆ ਰਹੇ ਆ ਸਾਜੀ, ਉਹਦੀ ਤੁਰਨੀ ਹੋਰ ਸੀ ਜਿੱਦਾਂ ਉਂਗਲ 'ਤੇ ਬੈਠਾ ਹੈ ਪੂਰਾ ਝੁੰਮਰ ਜਿਹਾ ਪਾਉਂਦਾ ਆ ਰਿਹਾ, ਅਤੇ ਮੇਰੇ ਬਰਾਬਰ ਆ ਕੇ ਕਹਿੰਦਾ ਭਾਈ ਆ ਮੋਬਾਈਲ 'ਤੇ ਵੇਖਿਓ, ਅਤੇ ਮੈਂ ਸਾਜੀ ਮੋਬਾਈਲ ਵੇਖ ਲਿਆ ਅਤੇ ਮੋਬਾਈਲ ਉਹ ਮਹਿੰਗਾ ਮੋਬਾਈਲ ਅਦਾਇਦ ਵਾਲਾ, ਉਦੋਂ ਬਟਨਾਂ ਵਾਲੇ ਮੋਬਾਈਲ ਹੁੰਦੇ ਸੀ ਪਰ ਉਹ ਨਾ ਕੋਈ ਵਾਹਵਾ ਹੀ ਮਹਿੰਗਾ ਲੱਗ ਰਿਹਾ ਸੀ ਮੈਨੂੰ। ਮੈਂ ਕਿਹਾ ਠੀਕ ਆ, ਕਹਿੰਦਾ ਭਾਈ ਕਿੰਨੇ ਕੁ ਦਾ ਵੇਖ ਜਾਏਗਾ? ਮੈਂ ਕਿਹਾ ਇਸ ਟਾਈਮ ਰਾਤ ਦੇ 2 ਵਜੇ ਆ ਭਰਾਵਾ, ਬਾਜ਼ਾਰ ਬੰਦ ਆ, ਇੱਕ ਵਾਰ ਡਰਾਮਾ ਬੰਦ ਹੁੰਦਾ ਸੀ ਨਾ ਜਿਹੜਾ ਹਾਲੇ ਉਹ ਤਾਂ ਘੰਟਾ ਲੱਗ ਜਾਂਦਾ ਸੀ ਆਉਣ 'ਤੇ, ਮੈਂ ਕਿਹਾ 2 ਵਜੇ ਬਾਜ਼ਾਰ ਬੰਦ ਆ ਇਹਨੂੰ ਸਵੇਰੇ ਕਿਤੇ ਲੈ ਜਾਈ? ਕਹਿੰਦਾ ਨਹੀਂ ਯਾਰ ਪੈਸਿਆਂ ਦੀ ਹੁਣ ਲੋੜ ਅਤੇ ਹੁਣ ਦੱਸ ਕਿਤੇ ਕੋਈ। ਮੈਂ ਕਿਹਾ ਫਿਰ ਤੂੰ ਮੈਨੂੰ ਵੇਚ ਦੇ, ਕਹਿੰਦਾ ਆ ਤਾਂ ਤੁਸੀਂ ਲੈ ਲਓ ਮੈਂ ਤਾਂ ਵੇਚਣਾ ਹੀ ਹਾਂ, ਅਤੇ ਮੈਂ ਕਿਹਾ ਇਹ ਔਨ ਨਹੀਂ ਹੋ ਰਿਹਾ। ਕਹਿੰਦਾ ਇਹ ਔਨ ਜਿਹੜਾ ਨਾ ਇਹ ਚਾਰਜਿੰਗ ਮੁੱਕੀ ਹੋਈ ਹੈ ਤਾਂ ਨਹੀਂ ਹੋ ਰਿਹਾ, ਅਤੇ ਮੇਰੇ ਦਿਲ 'ਚ ਵੀ ਚਾਰਜਿੰਗ ਮੁੱਕੀ ਹੋਣੀ। ਮੈਂ ਉਸਤਾਦ ਜੀ ਉਹ ਮੋਬਾਈਲ ਮੇਰੇ ਨਾਲ ਹੁਣ ਮੂੰਹ 'ਚ ਪਾਣੀ ਆਵੇ, ਮੈਂ ਕਿਹਾ ਮੈਂ ਲੈ ਲਵਾਂ ਵੀ ਚੰਗਾ ਮੋਬਾਈਲ ਲੈ ਲਵਾਂ ਇਹਦੇ ਕੋਲ। ਮੈਂ ਕਿਹਾ 300 ਰੁਪਇਆ ਲੈ ਲਾ, ਕਹਿੰਦਾ ਮੋਬਾਈਲ ਦੇ ਦੇ ਭਾਈ। ਫਿਰ ਫੜ ਕੇ ਤੁਹਾਨੂੰ ਕਹਿੰਦਾ 300 ਵਾਲਾ, ਨਾਲ ਪਿੱਛੇ ਮੁੜ ਮੁੜ ਕੇ ਕਹੇ 300 ਵਾਲਾ ਮੋਬਾਈਲ ਆ, 300 ਦੀ ਕਿਹੜੀ ਸ਼ੈ ਹੁੰਦੀ ਅਤੇ ਨਾਲ ਤੁਰਿਆ ਯਾਰ। ਹੁਣ ਮੇਰਾ ਔਨਲਾਈਨ ਵੀ ਕੀਮਤੀ ਸ਼ੈ ਵਾ, ਮੈਂ ਗੱਲ ਸੁਣ 400 ਲੈ ਦਾ। ਉਹ ਨਹੀਂ ਭਾਈ ਰੁਪਈਆ 1,000 ਲਊਂਗਾ। ਮੈਂ ਉਸਤਾਦ ਜੀ ਉਹਦੀਆਂ ਤਰਲੇ ਮਿੰਤਾਂ ਗੋਡੇ ਗੋਡੇ ਫੜ ਕੇ ਨਾ 700 ਰੁਪਈਏ ਜਿਹਨੂੰ ਬਣਾ ਲਿਆ, 700 ਰੁਪਈਏ 'ਚ ਮੈਂ ਮੋਬਾਈਲ ਲੈ ਲਿਆ। ਹੁਣ ਉਦੋਂ ਦੌਰ ਵੀ ਉਹੋ ਜਿਹਾ ਸੀ, ਸਸਤੇ ਸਮੇਂ ਸੀ, ਮੈਂ 700 ਰੁਪਈਏ 'ਚ ਰਕਸ਼ਾ ਨਹੀਂ ਕਰਾਇਆ। ਉਸਤਾਦ ਜੀ ਮੈਂ ਅਬਦੁੱਲਾਪੁਰੋਂ ਤੁਰਦਾ ਆਇਆ ਸ਼ਬਾਰ ਰਸ਼ੀਦ ਸਾਹਿਬ ਦੇ ਘਰ ਚਾਲ 'ਤੇ, ਪੈਸੇ ਹੀ ਮੁੱਕ ਗਏ। ਮੈਂ ਕਿਹਾ ਸ਼ਬਾਰ ਸਾਹਿਬ ਕੋਲ ਲੈ ਗਏ ਅਤੇ ਚੱਲ ਜਾਵਾਂਗੇ। ਮੈਂ ਨਾ ਹੁਣ ਚਲਾ ਗਿਆ ਅਤੇ ਸ਼ਬਾਰ ਸਾਹਿਬ ਬੈਠੇ, ਮੈਂ ਕਿਹਾ ਉਸਤਾਦ ਜੀ ਚਾਰਜਰ ਹੈਗਾ? ਕਹਿੰਦੇ ਹਾਂ ਉਹ ਵੇਖ ਲਾ, ਉਦੋਂ ਬਰੀਕ ਪਿੰਨ ਅਤੇ ਮੋਟੀ ਪਿੰਨ ਦੋਵੇਂ ਚਾਰਜਰ ਸੀ, ਕਹਿੰਦੇ ਦੋਵੇਂ ਪਿੰਨਾਂ ਪਈਆਂ ਜਿਹੜੀ ਮਰਜ਼ੀ ਲਾ ਲਾ। ਮੈਂ ਉਸਤਾਦ ਜੀ ਲਾਵਾਂ ਅਤੇ ਮੈਂ ਹੁਣ ਉਹਨਾਂ ਨਾਲ ਗੱਲਾਂ ਕਰਨ ਲੱਗ ਪਿਆ। ਮੈਂ ਕਿਹਾ ਚਾਰਜ ਹੋ ਗਿਆ, ਮੈਂ ਫਿਰ ਔਨ ਕੀਤਾ ਅਤੇ ਔਨ ਨਾ ਹੋਵੇ। ਮੈਂ ਕਿਹਾ ਸਾਜੀ ਵੇਖੋ ਇਹਨੂੰ ਕੀ ਔਨ ਨਹੀਂ ਹੋ ਰਿਹਾ। ਉਹ ਫਿਰ ਉਹਨੇ ਜਾ ਕੇ ਵੇਖਿਆ, ਕਹਿੰਦਾ ਇਹ ਔਨ ਕਿੱਥੋਂ ਆਉਣਾ? ਮੈਂ ਕੀ ਹੋਇਆ? ਕਹਿੰਦਾ ਇਹ ਤਾਂ ਡਿੰਮੀ ਆ।
ਉਹ ਮੋਬਾਈਲ ਹੈ ਹੀ ਨਾ, ਉਹ ਡਿਮੀ ਮੜ ਗਿਆ, ਉਹ ਡਿਮੀ ਦੇ ਗਿਆ ਸਾਹ ਜੀ, ਉਹ ਬੈੜਾ ਤਰ ਗਿਆ ਮੋਬਾਈਲ ਵਾਲੇ ਵਿੱਚ ਦੀ ਆਪਣਾ ਪੈਂਡਾ ਵੇਖੋ ਜਿਹੜਾ ਮੈਂ ਤੁਰ ਕੇ ਕੀਤਾ ਦੀ ਨਿਸ਼ਾਈ ਹੈ ਉਹ ਦੇ ਵੇਖਾ ਲਾ ਦੀ ਕਸ ਓਏ ਹੋਏ ਅਸੀਂ ਮੈਂ ਨਾ ਕਾਰਾਗਰੀ ਕਰਕੇ ਗਿਆ ਵਾ ਸਾਹ ਜੀ, ਮੈਂ ਫਿਰ ਮੋਬਾਈਲ ਫੜ ਕੇ ਨਾ ਤੇ ਮੈਂ ਨਾ ਆਲ ਫੋਲ ਹੀ ਨਿਕਲ ਆਇਆ ਉਹਨਾਂ ਦੇ, ਮੈਨੂੰ ਇਹ ਵੀ ਨਹੀਂ ਰਿਹਾ ਕਿ ਸ਼ਬਾਸ਼ ਸਾਹਿਬ ਨੂੰ ਪੈਸੇ ਚਾਹੀਦੇ, ਮੈਂ ਘਰ ਜਾਣਾ, ਦਿਮਾਗ ਮਾਊਫ ਹੋ ਗਿਆ, ਸੱਜ ਮੋਬਾਈਲ ਫੜਿਆ ਆਪਣੇ ਆਪ ਨਾਲ ਗੱਲਾਂ ਕਰਦਾ ਕਰਦਾ ਝਾਲ ਤੋਂ, ਫਿਰ ਮੈਂ ਆਪਣੇ ਘਰ ਗਿਆ 1.5 ਕਿਲੋਮੀਟਰ, ਅਤੇ ਮੈਂ ਫਿਰ ਭਲਾ ਕਿੱਦਾਂ ਤੁਰਦਾ ਗਿਆ ਸੱਜ ਜੀ, ਉਹਦੇ ਮੂੰਹ ਇੱਦਾਂ ਹੀ ਇੱਦਾਂ ਹੀ ਤੁਰਦਾ ਕਰਦਾ ਗੜ ਤਗੜ ਕਰਦੇ, ਹੁਣ ਰਾਜ ਜਦੋਂ ਮੈਨੂੰ ਕੋਈ ਟੱਕਰੇ ਨਾ ਮੇਰਾ ਦਿਲ ਕਰੇ ਮੈਂ ਅੱਗੇ ਮਾੜਾ, ਜਿੱਦਾਂ ਮੈਂ ਹੋਣੀ ਸੀ ਹੋ ਗਈ, ਅੱਗੇ ਨਹੀਂ ਮੜਨਾ ਸੱਜ ਜੀ, ਇੱਦਾਂ ਵੀ ਹੁੰਦੀ ਹੈ ਖਾਸ ਸਾਹਿਬ, ਦੁਨੀਆ ਦੇ ਵਾਕਈ ਮਾਹੌਲ ਚੱਲਦੇ ਆ, ਬੰਦਾ ਕਿਸੇ ਟਾਈਮ ਆਟੋਮੈਟਿਕ ਹੋ ਜਾਂਦਾ ਵਾ ਜਿੱਦਾਂ ਤੁਹਾਨੂੰ ਮੋਬਾਈਲ ਵਾਲਾ ਪੈ ਗਿਆ ਖਾਸ ਸਾਹਿਬ, ਇੰਨਾ ਵਕੂਆ ਕੋਈ, ਬਲਕਿ ਵਕੂਆ ਕਾਹਦਾ ਹਰਕਤ ਹੋਈ ਬਹੁਤ ਮਜ਼ਲੇ, ਮੈਂ ਦੱਸਦਾ ਫਿਰ ਕਿ ਐਤਵਾਰ ਦਾ ਦਿਨ ਕਰਦੇ ਮੈਨੂੰ ਕਹਿੰਦੇ ਕੋਈ ਚੀਜ਼ਾਂ ਚੂਜ਼ਾਂ ਲੈ ਆਓ ਘਰ ਵਾਸਤੇ, ਮੈਂ ਸਟੋਰ 'ਤੇ ਨਾ ਚਲਾ ਗਿਆ ਚੀਜ਼ਾਂ ਚੂਜ਼ਾਂ ਲੈਣ ਵਾਸਤੇ, ਅਤੇ ਮੈਂ ਉਹਨੂੰ ਚੀਜ਼ਾਂ ਲਿਖਾ ਰਿਹਾ ਵੀ ਯਾਰ ਘੇ ਇੰਨਾ, ਆਟਾ ਇੰਨਾ, ਦਾਲਾਂ ਇੰਨੀਆਂ, ਚੀਨੀ ਜੇ ਵੋ, ਮੈਂ ਮਸਾਲੇ ਮਸੂਲੇ ਲਿਖਾਉਣ ਡਿਆ ਮੈਂ, ਅਤੇ ਪਿੱਛੋਂ ਨੇ ਇੱਕ ਭਾਅ ਜੀ ਕੀ ਹੋ ਗਿਆ ਗੱਲ ਤਾਂ ਸੁਣ ਲਓ ਤੁਸੀਂ, ਵਿੱਚ ਫੋਨ ਚੁੱਕ ਲਿਆ ਅਤੇ ਲਓ ਜੀ ਖਾਨ ਸਾਹਿਬ ਅਸੀਂ ਇਹਨਾਂ ਦੀ ਗੱਲ ਸੁਣੀ ਹੈ ਅਤੇ ਆਪ ਦੇਖ ਲਓ ਇਹਨਾਂ ਵਿੱਚ ਫੋਨ ਲਾ ਲਓ, ਕਰ ਲਓ ਬੰਦ ਜ਼ਰਾ, ਗੱਲ ਸੁਣੀ ਨਹੀਂ ਹੁੰਦੀ ਜ਼ਰੂਰੀ, ਗੱਲ ਹੋ ਰਹੀ ਹੈ ਅਤੇ ਉਹ ਮੈਂ ਉਹਨਾਂ ਨੂੰ ਚੀਜ਼ਾਂ ਚੂਜ਼ਾਂ ਲਿਖਾਉਣ ਡਿਆ ਵਾਂ, ਅਤੇ ਪਿੱਛੇ ਮੈਂ ਦੇਖਿਆ ਹਲਕੀ ਜੀ ਆਵਾਜ਼ ਆਈ ਅਤੇ ਮੈਂ ਕਰਕੇ ਵੇਖਿਆ ਕਾਲ ਆ ਰਹੀ, ਉਹ ਖਾਨ ਸਾਹਿਬ ਇੱਕ ਮਿੰਟ ਠਹਿਰ ਜੋ, ਕਾਲ ਆ ਰਹੀ, ਕਿਹੜਾ ਤਲਾਸ਼ ਆ ਰਹੀ, ਇਹ ਮੈਂ ਕਾਲ ਹੀ ਚੁੱਕਾਂਗਾ, ਕਾਲ ਅੱਜ ਮੈਂ ਵਿਹਲਾ ਨਹੀਂ, ਅੱਛਾ ਹਾਂ ਅੱਛਾ, ਅਤੇ ਉਹ ਪਿੱਛੋਂ ਹਲਕੀ ਜੀ ਮੈਨੂੰ ਆਵਾਜ਼ ਆਈ ਹੈ ਕੀ ਕਰਨ ਦੇ, ਉਹ ਭਾਅ ਜੀ ਗੱਲ ਵੱਲ ਤਾਂ ਧਿਆਨ ਦਿਓ ਤੁਸੀਂ, ਮੋਬਾਈਲ ਖੋਲ੍ਹ ਕੇ ਗੱਲ, ਅੱਛਾ ਆਵਾਜ਼ ਆਈ, ਆਵਾਜ਼ ਆਈ ਖਾਨ ਸਾਹਿਬ, ਇੱਕ ਬੰਦਾ ਮੋਟਰਸਾਈਕਲ 'ਤੇ ਬੈਠਾ ਅਤੇ ਪਿੱਛੇ ਉਹਦੇ ਨਾਲ ਆਟੇ ਦਾ ਇੱਕ ਥੈਲਾ ਵਾ, ਥੈਲੇ ਦੇ ਪਿੱਛੇ ਇੱਕ ਬੱਚਾ ਬੈਠਾ ਛੋਟਾ ਜਿਹਾ, ਆਟੇ ਦੇ ਥੈਲੇ ਦੇ ਪਿੱਛੇ, ਹਾਂਜੀ ਥੈਲੇ ਦੇ ਪਿੱਛੇ, ਜਿਹਨਾਂ ਕੇ ਦਰਮਿਆਨ 'ਚ ਥੈਲਾ, ਠਹਿਰ ਕੇ ਕਰ ਲਾ, ਸੋਹਣੀ ਜੀ ਗੱਲ ਸੁਣ ਲਾ, ਮੈਂ ਤੈਨੂੰ ਹੁਣੇ ਠਹਿਰ ਕੇ ਕਰ ਲੈ ਥੋੜ੍ਹੀ ਦੇਰ ਬਸ, ਐਵੇਂ ਦੋ ਮਿੰਟ ਨੂੰ ਬੰਦ ਕਰਾ, ਦੋ ਤਿੰਨ ਦਿਨ ਤੱਕ ਤੈਨੂੰ ਮੈਂ ਕਰ ਦਿੰਦਾ, ਆਹੋ ਅੱਛਾ ਜੀ ਓਕੇ ਓਕੇ ਅੱਛਾ, ਅਤੇ ਉਹ ਪਿੱਛੋਂ ਨਾ ਆਵਾਜ਼ ਹਲਕੀ ਜਿਹੀ ਅਤੇ ਮੈਂ ਕਰਕੇ ਦੇਖਿਆ ਅਤੇ ਮੈਨੂੰ ਨਾ ਬੰਦੇ ਨੇ ਇਸ਼ਾਰਾ ਕੀਤਾ ਮੋਟਰਸਾਈਕਲ ਵਾਲੇ ਨੇ, ਹਾਂਜੀ ਮੈਂ ਉਹਨੂੰ ਕਿਹਾ ਮੈਂ ਇਸ਼ਾਰਾ ਕੀ ਸਮਝ ਕੇ ਕੀਤਾ ਸੀ ਭਾਅ ਜੀ, ਮੈਨੂੰ ਹੁਣ ਕੀ ਪਤਾ, ਮੈਂ ਤਾਂ ਉਹਦੇ ਐਂ ਕਰਕੇ ਕੀਤਾ, ਬੰਦਾ ਹਮਦਰਦਾਂ ਨਾਲ ਚੱਲ ਨਹੀਂ ਜਾਂਦਾ, ਅੱਛਾ ਅੱਛਾ, ਮੈਂ ਉਹਨੂੰ ਕਿਹਾ ਮੈਂ ਕਿਹਾ ਤੂੰ ਚੀਜ਼ਾਂ ਮੇਰੀਆਂ ਪੈਕ ਕਰ, ਚੀਨੀ ਚੂਨੀ ਤੋਲ, ਮੈਂ ਇਸ਼ਾਰਾ ਕੀਤਾ, ਮੈਂ ਉਹਦੇ ਕੋਲ ਜਾ, ਹਾਂਜੀ ਭਾਅ ਜੀ ਫੇਰ ਮਿਸਕਾਲਾਂ ਮਾਰੀ ਜਾਂਦਾ, ਉਹ ਇਹਨੂੰ ਠਹਿਰਦਾ ਇੱਕ ਮਿੰਟ, ਮਿਸ ਕਾਲ ਹੀ ਮਾਰੀ ਜਾਂਦਾ, ਕਿਤੇ ਖਾਨ ਸਾਹਿਬ ਕਿਤੇ ਸੀਨੇ 'ਚ ਕਾਲ ਮਾਰਤੀ ਉਹਨੇ, ਗੱਲ ਤਾਂ ਸੁਣੋ, ਸੱਤ ਕਰਾ ਉਹਨੇ ਕਾਲ ਮਾਰਤੀ, ਭਾਈ ਮੇਰਾ ਤੂੰ ਮੋਬਾਈਲ ਚੱਲ ਦੇ, ਅੱਛਾ ਚਲੋ ਚਲੋ, ਉਹਨੇ ਤੁਹਾਨੂੰ ਬੱਚੇ ਨੇ ਮਾਰੀ ਸੀ, ਚਲੋ ਇੱਕ ਹੋਰ ਤੁਰ ਪਿਆ ਨਾਲ, ਚਲੋ ਅਤੇ ਉਹਨੇ ਨਾ ਮੈਨੂੰ ਇਸ਼ਾਰਾ ਕੀਤਾ ਭਾਈ ਨੇ, ਮੈਂ ਕਿਹਾ ਖਾਨ ਸਾਹਿਬ ਨੇ ਇਸ਼ਾਰਾ ਕੀਤਾ, ਖਾਨ ਸਾਹਿਬ ਮੋਟਰਸਾਈਕਲ ਵਾਲੇ ਨੇ ਜਿਹਦੀ ਮੈਂ ਗੱਲ ਦੱਸਣ ਡਿਆ, ਅਤੇ ਮੈਂ ਕਿਹਾ ਹਾਂਜੀ ਭਾਜੀ, ਮੋਟਰਸਾਈਕਲ ਵਾਲਾ ਇਸ਼ਾਰਾ ਕਰੇ ਤੁਸੀਂ ਚੱਲ ਜਾਂਦੇ, ਸ਼ਾਬਾਸ਼, ਤੁਸੀਂ ਫਿਰ ਕਿਹੜੀ ਗੱਲੋਂ, ਉਹ ਸਿਆਣਾ ਉਹਦਾ ਬੱਚਾ ਪਿੱਛੇ ਬੈਠਾ ਗੱਬੇ, ਉਹਦੇ ਆਟੇ ਦਾ ਥੈਲਾ ਸੀ, ਮੈਂ ਕਿਹਾ ਯਾਰ ਉਹ ਸ਼ਾਇਦ ਕੋ, ਅੱਛਾ ਅਤੇ ਮੈਂ ਕਿਹਾ ਸ਼ਾਇਦ, ਮੈਂ ਕਿਹਾ ਹਾਂਜੀ ਭਾਈ ਜਾਨ, ਕਹਿੰਦਾ ਯਾਰ ਉਹ ਘੇ ਦੀ ਬਾਲਟੀ ਰਖਾ ਦੇ, ਕਹਿੰਦਾ ਛੋਟਾ ਵੀਰ ਆ ਤੇਰਾ ਕੋਈ ਉੱਪਰ ਰੱਖ ਕੇ ਫਿਰ ਵਹਿ ਨਹੀਂ ਹੋਣਾ, ਉਹ 16 ਕਿਲੋ ਦੀ ਬਾਲਟੀ ਸੀ ਬਾਹਰ ਘੇ ਦੀ ਪਈ, ਵਾਹਵਾ ਤਾਂਗਾਂ ਲੱਗੀਆਂ ਸੀ ਯਾਰ, ਇਹਨੂੰ ਕਿਹਾ ਠਹਿਰ ਕੇ ਕਰ ਰਹੀ ਹੈ, ਕਿਉਂ ਨੇ ਤੰਗ ਕੀਤਾ ਹੈ ਨਾ ਗੱਲ ਨਾ ਬਾਤ, ਹੈਲੋ ਨਾ ਕਿੱਧਰ ਤੁਰ ਪਿਆ ਯਾਰ, ਤੂੰ ਆਪਣੀ ਅਹਿਮ ਗੱਲ ਖਲੋ ਜਾ, ਮੈਨੂੰ ਥੋੜ੍ਹੀ ਜਿਹੀ ਫਜ਼ੂਲ ਗੱਲ ਸੁਣ ਲੈ ਤੇ 2 ਮਿੰਟ ਠਹਿਰ ਜਾ, ਫਿਰ ਕਰ ਲਈ ਮੇਰੀ ਗੱਲ ਫਜ਼ੂਲ ਹੋ ਗਈ, ਬੰਦ ਕਰ ਦੇ, ਉਹ 2 ਮਿੰਟ ਠਹਿਰ ਗਏ ਆ, 2 ਮਿੰਟ ਠਹਿਰ, ਤੇਰੀ ਮਿਹਰਬਾਨੀ, ਤੂੰ ਵਾਸ਼ਰੂਮ 'ਚ ਹੋ ਗਿਆ, ਇੱਧਰੋਂ ਗੱਲ ਮੁੱਕ ਜਾਣੀ ਉਹਨਾਂ ਦੀ, ਕਿਹੜੀ ਸ਼ਾਇ ਖਾ ਬੈਠਾ ਵਾਸ਼ਰੂਮ 'ਚ, ਕਿ ਤੇਜ਼ਾਬ ਲੈ ਤਾ ਉਹਨੂੰ, ਹਾਂਜੀ ਭਾਈ ਬਾਲਟੀ 'ਚ, ਅੱਛਾ ਅੱਛਾ ਖਾਨ ਸਾਹਿਬ ਉਹਨੂੰ ਤਾਂ ਚੁੱਪ ਕਰਾਉਣ ਦੀ ਇਸ਼ਾਰਾ ਕੀਤਾ, ਪਿੱਛੇ ਬੱਚਾ ਸੀ ਵਿੱਚ ਆਟੇ ਦਾ ਤੌੜਾ ਸੀ ਤੇ ਉਹਨੇ ਕਿਹਾ ਤੁਹਾਨੂੰ ਕਿ ਉਹਦਾ ਟੀਨ ਫੜਾ ਦੇ ਮੈਨੂੰ, ਉਹ ਭਾਈ ਟੀਨ ਨਹੀਂ ਬਾਲਟੀ ਸੀ, 16 ਬਾਲਟੀ ਖਾਲੀ ਸੀ ਕਿ ਭਰੀ ਸੀ ਯਾਰ, ਘੇ ਦੀ ਭਰੀ ਸਟੋਰ ਦੇ ਬਾਹਰ ਖਾਲੀ ਬਾਲਟੀਆਂ ਦਾ ਕੀ ਕੰਮ ਆ ਗਿਆ, ਖਾਲੀ ਬਾਲਟੀ ਤਾਂ ਨਹੀਂ ਨਾ ਹੁੰਦੀ ਭਰੀ ਸੀ, ਉਹ ਖਾਨ ਸਾਹਿਬ ਕਹਿੰਦਾ ਯਾਰ 16 ਕਿਲੋ ਦੀ ਹੈ, ਬੱਚੇ ਕੋਈ ਚੁੱਕ ਰਹੀ ਤੇ ਮਗਰ ਰਖਾ ਦੇ, ਮੈਂ ਖਾਨ ਸਾਹਿਬ ਚੁੱਕੀ ਬਾਲਟੀ 16 ਕਿਲੋ ਦੀ, ਉਹਦੇ ਥੈਲੇ 'ਤੇ ਰੱਖਤੀ ਜਿਹਦੇ ਆਟੇ ਵਾਲੇ 'ਤੇ, ਉਹਨੇ ਯਾਰ ਭਾਈ ਮੇਰੇ ਤੈਨੂੰ ਉਦੋਂ ਵੀ ਕਹਿ ਰਿਹਾ 2 ਮਿੰਟ ਬਾਅਦ ਕਰ ਲਈ ਕੋਈ ਗੱਲ ਕਰਨ ਡਿਆ, ਨਹੀਂ ਬੈਲੈਂਸ ਕਿਤੇ ਨੇ ਅੱਜ ਹੀ ਕਰਾਇਆ ਵਾ, ਆਹੋ ਮਹਿਮਾਨ ਆਏ ਆ, ਤੇਰੀ ਮਿਹਰਬਾਨੀ ਹੋਣ ਨਾ ਕਰੀ, ਤੇ ਮਹਿਮਾਨ ਲਈ ਬੜੀ ਕਿਤੇ ਚਾਹ ਮੰਗਾ ਲਈ, ਉਹ ਕਿ 2 ਮਿੰਟ ਠਹਿਰ ਜਾ ਤੇਰਾ, ਚਲੋ ਮੁਕਾ ਦੇ ਗੱਲ ਤੇ ਭਾਈ, ਮੈਂ ਮੁਕਾਉਣ ਲੱਗਾ ਪਹਿਲੇ ਤੁਸੀਂ ਨਹੀਂ, ਮੁੜ ਕੇ ਖਾਨ ਸਾਹਿਬ ਵੀ ਸ਼ੁਰੂ ਹੋ ਗਏ, ਅੱਛਾ ਫਿਰ ਕੀ ਹੋ ਗਿਆ, ਉਹਨੇ ਕਿਹਾ ਯਾਰ ਬਾਲਟੀ ਬੱਚੇ ਕੋਈ ਚੁੱਕੀ ਨਹੀਂ ਜਾਣੀ ਘੇ ਵਾਲੀ, ਆ ਰਖਾ ਦੇ ਮੋਟਰਸਾਈਕਲ ਦਾ ਗੱਬੇ ਸ਼ੁਰੂ ਕਰ ਲੈਂਦਾ ਵੀ, ਇਹਨੇ ਰਖਾ ਵੀ ਦਿੱਤੀ ਅੱਗੇ ਤੇ ਫਿਰ ਦੂਸਰੀ ਬਾਲਟੀ ਕਹਦੇ ਆ, ਉਹ ਇੱਕੋ ਹੀ ਬਾਲਟੀ ਆ ਭਰਾਵਾ, ਠੇਲਾ ਖੜਾ ਸੀ ਕਿ ਲੰਮੇ ਪਾਇਆ, ਸ਼ਾਬਾਸ਼ ਵੀ ਆਹ ਉਹ ਦੱਸ ਦੇ ਨਾ, ਬੱਚਾ ਬਾਲਟੀ ਉੱਚੀ ਹੋ ਜਾਣੀ ਹੈ ਨਾ ਬੱਚੇ, ਮੈਂ ਲੰਮਾ ਪਾਇਆ ਸੀ ਨਾਲ ਘੁੱਟਿਆ ਵੀ ਉਹਨੂੰ, 10 ਮਿੰਟ ਲੰਮਾ ਪਾ ਕੇ ਮੈਂ ਥੈਲੇ, ਅੱਛਾ ਤੇ
ਹਸਪੀਟਲ ਸਵੇਰ ਸੋਮਵਾਰ ਆ ਜਾਣਾ ਪੈਣਾ ਮੈਂ ਕਹਿੰਦਾ ਹੋ ਜਾ ਹੁਣੇ ਹੋਇਓ ਚੈੱਕਅਪ ਕਰਾਇਓ ਉਹਨੂੰ ਸਵਾ ਸਾਲ ਦੀਆਂ ਛੁੱਟੀਆਂ ਮੈਂ ਦੇ ਲਾਲੇ ਹਸਪਤਾਲ ਨੂੰ ਕੋਈ ਚੱਲ ਜਾ ਸਾਜੂ ਨਹੀਂ ਉਹਨਾਂ ਨੇ ਢੋ ਕੇ ਘਾੜ ਦੌੜ ਬਣਾ ਲੈਣੀ ਸਵੇਰੇ ਢਾ ਕੇ ਯਾਰ ਤੂੰ ਗੱਲ ਕਰ ਅੱਛਾ ਬਾਲਟੀ ਰੱਖੀ ਅੱਛਾ ਨਹੀਂ ਤੁਸੀਂ ਨਹੀਂ ਤੁਸੀਂ ਇਹਨਾਂ ਲੈ ਜਾਓ ਪਹਿਲੇ ਦਵਾਈ ਲੈ ਲਓ ਉੱਥੇ ਸਵੇਰੇ ਨੇਜ਼ਾਬਾਜ਼ੀ ਸ਼ੁਰੂ ਹੋ ਜਾਣੀ ਉੱਥੇ ਜਾਓ ਕੀ ਹੋ ਗਿਆ ਯਾਰ ਜੂ ਨਹੀਂ ਕਾਸਮ ਸੌਂਦੇ ਸਾਨੂੰ ਤੁਸੀਂ ਗੱਲ ਹੀ ਨਹੀਂ ਸੁਣਨ ਦੇ ਗੱਲ ਗਿਆ ਫੇਰ ਤੁਸੀਂ ਦੇਖੋ ਸਹੀ ਹਸਪਤਾਲ ਪਹੁੰਚ ਕੇ ਚੰਗੇ ਭੱਲੇ ਬੈਠੇ ਆ ਤੁਹਾਡੀ ਸਾਰੀ ਗੱਲ ਮੈਂ ਗੌਰ ਨਾਲ ਸੁਣੀ ਵੀ ਯਾਰ ਸਿਆਣੇ ਆ ਸਾਡੇ ਵੱਡੇ ਆ ਮੈਂ ਗੱਲ ਸੁਣਾ ਆ ਤੁਸੀਂ ਵਿੱਚ ਮਿੰਟ ਕੁ ਬਾਅਦ ਪਾਣੀ ਪਾ ਦਿੰਦੇ ਗੱਲ 'ਚ ਜਰਾਬਾਂ ਮੈਂ ਜਿਵੇਂ ਗੁੱਸਾ ਪਾਇਆ ਕਸਮੇ ਨਹੀਂ ਸਮਝ ਨਹੀਂ ਆਉਂਦੀਆਂ ਜਰਾਬਾਂ ਫੁੱਲ ਲੈਣੀਆਂ ਚਾਹੀਦੀਆਂ ਇਹ ਜੁੱਤੀ ਪਾਉਣਾ ਨਾ ਇੱਥੋਂ ਨਿਕਲ ਜਾਂਦੀਆਂ ਇੱਦਾਂ ਨਹੀਂ ਯਾਰ ਨਹੀਂ ਤੁਸੀਂ ਪਤਾ ਕੀ ਕਰੋ ਜਰਾਬ ਇਕੱਠੀ ਕਰਕੇ ਨਾ ਸਰੋਂ ਦਾ ਤੇਲ ਲਾ ਕੇ ਕੰਨ 'ਚ ਰੱਖਿਆ ਕਰੋ ਹਾਂਜੀ ਤੁਸੀਂ ਅਗਰ 2 ਮਿੰਟ ਮਾੜੀ ਜਿਹੀ ਲੁਤਰੋਗੇ ਤਾਂ ਡਾਊਨ ਕਰੋਗੇ ਤਾਂ ਗੱਲ ਮੂੰਹ 'ਚ ਫੰਬਾ ਰੱਖੋ ਥੋੜ੍ਹਾ ਜਿਹਾ ਮੈਂ ਖਾਸ ਆ ਬਾਲਟੀ ਲਓ ਜੀ ਹੁਣ ਫੇਰ ਫੋਨ ਆ ਗਿਆ ਠਹਿਰ ਜਾਓ ਇੱਕ ਮਿੰਟ ਉਹ ਕਿਹੜਾ ਤੁਸੀਂ ਪਤਾ ਨਹੀਂ ਸਿਖਾਇਆ ਕਿਸੇ ਨੂੰ ਵੀ ਇਸ ਟਾਈਮ ਫੋਨ ਕਰ ਨਹੀਂ ਯਾਰ ਚੱਲ ਗੱਲ ਕਰ ਦੋ ਤੇ ਉਹ ਮੈਂ ਖਾਂ ਸਾਹਿਬ ਬਾਲਟੀ ਚੁੱਕੀ ਜਦੋਂ ਮੈਂ ਥੈਲੇ 'ਤੇ ਰੱਖੀ ਮੈਨੂੰ ਕਹਿੰਦਾ ਬੇਟਾ ਤੇਰੀ ਬੜੀ ਮਿਹਰਬਾਨੀ ਕਹਿੰਦਾ ਛੋਟਾ ਵੀਰ ਸ਼ੇਦ ਕੋਈ ਚੁੱਕਣੀ ਸੀ ਹੋਣੀ ਮੈਂ ਕਿਹਾ ਕੋਈ ਨਹੀਂ ਬਜ਼ੁਰਗੋ ਅਸੀਂ ਹਾਜ਼ਰ ਹਾਂ ਉਹਨਾਂ ਨੇ ਕਿੱਕ ਮਾਰੀ ਨਿਕਲ ਗਿਆ ਦੁਆ ਦਿੱਤੀ ਹੈ ਨਾ ਉਹੀ ਦੁਆ ਬੜੀ ਹਾਂ ਸੁਣੋ ਬਜ਼ੁਰਗ ਅੱਗੇ ਦੁਆ ਦਾ ਅਸਰ ਕੀ ਹੋਇਆ ਉਹਨੇ ਕਿੱਕ ਮਾਰੀ ਮੈਂ ਕਿਹਾ ਚੱਲ ਯਾਰ ਬਜ਼ੁਰਗ ਆਦਮੀ ਹੈ ਦੁਆ ਦਿੱਤੀ ਚਲਾ ਗਿਆ ਮੈਨੂੰ ਪੁੱਛਿਆ ਕਿੰਨੇ ਪੈਸੇ ਬਣ ਗਏ ਕਹਿੰਦੀ 6,200 ਰੁਪਇਆ ਬਣ ਗਏ ਗੱਲ ਹੈ ਤੇਰੀ ਨਹੀਂ ਮੈਂ ਸੁਣਨੀ ਅੱਜ ਖਾਨ ਸਾਹਿਬ ਮੇਰੇ ਕੋਲ ਹੀ ਰਹਿੰਦੇ ਮੈਨੂੰ ਕਹਿੰਦੀ ਬਿੱਲ ਬਣਾਵਾਂ ਉਹਨੂੰ ਕਹਿੰਦੀ 10,500 ਰੁਪਇਆ ਬਣ ਗਿਆ ਮੈਂ ਕਿਹਾ 10,500 ਉਹ ਵੀਰਿਆ ਚੀਜ਼ਾਂ ਤਾਂ ਸਾਰੀਆਂ ਹੈਗੀਆਂ 5-6,000 ਰੁਪਏ ਦੀਆਂ ਅਤੇ ਕਹਿੰਦਾ ਇਹ 16 ਕਿਲੋ ਘੇ ਵਿੱਚ ਕਿਹਨੇ ਪਾਉਣਾ ਮੈਂ ਕਿਹਾ 5 ਕਿਲੋ ਘੇ ਆ ਮੇਰਾ ਤੂੰ 16 ਕਿਲੋ ਮੇਰੇ ਖਾਤੇ ਪਾਤਾ ਕਹਿੰਦਾ ਜਿਹੜੀ ਭਰਾ ਨੂੰ ਆਪਣੇ ਨੂੰ ਮੋਟਰਸਾਈਕਲ 'ਤੇ ਬਾਲਟੀ ਰਖਾਈ ਮੈਂ ਕਿਹਾ ਉਹ ਭਰਾਵਾ ਮੇਰਾ ਭਰਾ ਨਹੀਂ ਹੈਗਾ ਤੇਰਾ ਮਿਸਕਾਲ ਆ ਰਹੀ ਹੈ ਉਹ ਨਹੀਂ ਆ ਰਹੀ ਇੱਕ ਮਿੰਟ ਠਹਿਰ ਜਾ ਤੇਰੀ ਵੀ ਨਹੀਂ ਆ ਰਹੀ ਮੈਂ ਖਾਨ ਸਾਹਿਬ ਉਹ ਕਹਿੰਦਾ ਭਰਾ ਜਿਹੜਾ ਆਪਣੇ ਭਰਾ ਨੂੰ ਮੈਂ ਕਿਹਾ ਮੇਰਾ ਭਰਾ ਨਹੀਂ ਸੀ ਭਾਈ ਕੋਈ ਪੈ ਗਿਆ ਹਾਂ ਉਹਦੀ ਅੱਖ 'ਚ ਪੈ ਗਿਆ ਜੀ ਉਹਦੀ ਅੱਖ 'ਚ ਉਹਦੀ ਅੱਖ 'ਚ ਵੈਸਪਾ ਪੈ ਗਿਆ ਜੀ ਕੱਢ ਦਿਓ ਤੁਸੀਂ ਹੈਂ ਫਿਰ ਕੀ ਕਰਨਾ ਤੁਸੀਂ ਗੱਲ ਹੀ ਨਹੀਂ ਪੂਰੀ ਸੁਣਨ ਦਾ ਅੱਛਾ ਯੂ ਸੁਣ ਤੂੰ ਜ਼ਰਾ ਯਾਰ ਹੈਂ 16 ਕਿਲੋ ਕਿਉਂ ਅੱਛਾ ਬਾਲਟੀ ਚੁੱਕ ਕੇ ਜਦੋਂ ਤੋੜੇ ਤੇ ਰੱਖੀ ਹੋਈ ਆਹਾ ਉਹ ਵੀ ਪੈ ਗਿਆ ਨਾ ਖਾਤੇ 'ਚ ਨਹੀਂ ਉਹ ਤੋੜੇ ਤੇ ਰੱਖੀ ਬਾਲਟੀ ਉਹਨੇ ਕਿਹਾ ਵੀ ਹੱਥ ਪਵਾ ਦੇ ਬਾਲਟੀ ਨੂੰ ਤੋੜੇ ਤੇ ਰਖਾ ਦੇ ਅੱਗੇ ਉਹ ਬੈਠਾ ਸੀ ਤੁਸੀਂ ਇੱਥੇ ਬਾਬਾ ਦੋਵੇਂ ਮੈਂ ਉਹਦੀ ਬਾਲਟੀ ਮੋੜ ਕੇ ਲੈ ਆਉਂਗਾ ਬਾਬਾ ਨਹੀਂ ਨਹੀਂ ਬੇਟਾ ਨਹੀਂ ਬਾਬਾ ਤੁਸੀਂ ਖਾਨ ਸਾਹਿਬ ਉਹ ਖਾਨ ਸਾਹਿਬ ਬਾਬਾ ਤੁਸੀਂ ਮੈਂ ਤੇ ਅੱਖ ਲਾ ਰਿਹਾ ਸੀ ਮੈਨੂੰ ਪਤਾ ਨਹੀਂ ਗੱਲ ਕਿਹੜੀ ਲਾਓ ਯਾਰ ਗੱਲ ਤਾਂ ਸੁਣ ਖਾਨ ਸਾਹਿਬ ਛੋੜ ਉਹ ਛੋੜੀ ਮੇਰੇ ਉਹ ਯਾਰ ਗੱਲ ਕਰਨ ਦੇ ਆ ਉਹ ਛੋੜੀ ਯਾਰ ਚੱਲਦਾ ਤੂੰ ਮਜ਼ਾ ਲੈਣ ਦੇ ਆ ਵੀ ਉਹਦਾ ਰਾਜ਼ ਹੋ ਗਿਆ ਯਾਰ ਸੱਚੀ ਬੰਦਾ